खास मुलाकात दे सफर विच पीटीसी न्यूज़ दे सारे दर्शकों का स्वागत है। जिवें कि पहला भी असी अपने इस विशेष एपीसोड के जरिए दर्शकों नूं वक्-वक् अजिहियां शख्सीयतां दे रूबरू करवाउंदे रहिंदे आ जिन्हां शख्सीयतां ने वक्-वक् खेत्रां दे विच मल्लां मारियां, ते साडी कोशिश यही हुंदी है कि उन्हां शख्सीयतां नूं अपने इस माध्यम दे नाल लोकां दे रूबरू करवाइए तां कि लोग जनता उस तों सेध लै सके और उस चीज़ नूं अपनी लाइफ दे विच अपनी जिंदगी दे विच इंप्लीमेंट कर सके। सो साड़ी इसे कोशिश दे तहत अज असी एक होर ऐसी शख्सियत नूं तुहाडे रूबरू करवाउण जा रहे हैं जिन्हां ने 10 साल पहलां जदों चंडीगढ़ दे विच पैर धरिया सी उस वेले वह पंजाबी का एक अक्षर भी नहीं जानते सी, ना ही कदे स्कूल च पंजाबी पढ़ी सी, ना कदे कॉलेज च पंजाबी पढ़ी सी, पर अज 10 साल बाद ना वह खुद पंजाबी जानते हैं बल्कि वह बच्चों नूं पंजाबी पढ़ाते भी है, PGI दे डॉक्टर्स नूं पंजाबी दी जानकारी दिंदे आ, उन्हां नूं ट्रेनिंग दिंदे आ, और सब तो वड्डी गल उन्होंने जपजी साहब श्री सुखमणी साहब ते जफरनामा उस नूं कन्नड़ भाषा दे विच ट्रांसलेट कीता क्योंकि कर्नाटका दे नाल बिलोंग करदे आ। पंडित राओ धरेनवर जी चंडीगढ़ के सैक्टर 46 दे विच प्रोफेसर ने कॉलेज दे विच सोशियोलॉजी दे, अज साडे नाल मौजूद ने इस खास मुलाकात दे इस विशेष एपीसोड दे विच। पंडित जी बहुत बहुत स्वागत है, और असी चाहते हैं कि जो अचीवमेंट्स तुसी पिछले 10 साल दे विच इत्थे आके कीतियां खास करके पंजाबी दे खेतर दे विच, क्योंकि कर्नाटका तो बिलोंग करन तो बाद एक बिल्कुल वक्रे माहौल दे विच एक वक्री भाषा दे नाल रूबरू होना, उसनू सीखना, फिर उसनू उस भाषा का जिहड़ा धार्मिक इतिहास है उसनू ट्रांसलेट करना अपने आप दे विच बड़ी वड्डी उपलब्धि है। बट मैं जानना चाहूँगा कि जिहड़ा तुहाडा सफर है, जदों तुसी 10 साल पहले चंडीगढ़ च आए सी उदों किन्नी क पंजाबी जानते सी, किन्ना पढ़े सी, और किस तरीके नाल मोटिवेट हुए इस पासे वाल? जी सब तो पहला मैं पवित्र पंजाबी भाषा बोलने वाले नूं मेरा प्यार भरी सत श्री अकाल, नमस्कार, वणकम। विजय जी बहुत सरल ते बहुत ही सभ्याचारिक ते सम्मानजनक गल है कि भावें असी कित्थे भी रहे जिथे असी रहिंदे उत्थे दी भाषा ते सभ्याचार नूं सत्कार करन दी लोड़ है। जेकर मैं पंजाब दे राजधानी विच रहिंदा ते पंजाबी भाषा ते पंजाबी लोकां नूं सत्कार करन दी लोड़ है, इसलिए पंजाबी भाषा सीख के पंजाबी भाषा लई कम करना मेरा धर्म है, यही धर्म है, ये तो मैं करदा रहांगा क्योंकि पंजाब दे रोटी खाने वाला जे पंजाब दी पानी पीने वाले लोग ये काम करना चाहिए, ये मैं काम कर। जदों तुसी इत्थे आए सी चंडीगढ़ दे विच उस वेले तुहानू कोई दिक्कत आई पंजाबी नाल रिलेटेड, कोई समस्या आई इसलिए तुसी उस पासे इंस्पायर होए उस चीज़ नू सीखन नू लैके? जी बिल्कुल, UPSC तो जो सिलेक्शन हो के असी 2003 दे विच ज्वाइन किए करन तो बाद साडे कॉलेज दे विच 80% तो वध बच्चे पंजाब दे पिंड ते आउंदे सन, तो उन्हां नूं असी अंग्रेजी विच सिखाउंदे सी सोशियोलॉजी, ते पता लगिया कि बच्चे नूं समझ में नहीं आवे अंग्रेजी दे विच, इसलिए मैं खुद ये सोच के कि असी पंजाबी क्यों नहीं सीख सकते ते पंजाबी विच ही क्यों नहीं पढ़ा सकते, ये सोच के पंजाबी सीखने दा शुरुआत कीती। उस तो बाद पंजाबी सीखने तो बाद मैं तो हैरान होया कि पंजाब पंजाबी अते पंजाबीयत दी इन्नी अमीर विरासत ते गुरु पीरा दी इन्नी त्याग बलिदान पढ़ के मैं तो हैरान होया, क्योंकि साडे कर्नाटक दे कोई भी सिलेबस दे विच स्कूल जा कॉलेज जा यूनिवर्सिटी दे सिलेबस दे विच पंजाबी लोकां दी त्याग बलिदान पढ़न लई मौका ही नहीं मिलता है, इसलिए मैं पंजाबी पढ़न तो बाद पंजाबी विच सिखाउन तो बाद बच्चे नूं कॉलेज दे विच उस तो बाद अनुवाद दी कम मैं शुरुआत कर दिता जी। जी हुण तुसी जिहड़े बच्चियां नूं पंजाबी पढ़ाउंदे हो या एक असी मैं पढ़ रहा सी तुहाडे बारे कि PGI दे डॉक्टर्स नूं तुसी पंजाबी पढ़ाउन जांदे हो, स्पैशल उहनां दी क्लास लैंदे हो, PGI दे डॉक्टर्स नूं ही क्यों चुनिया पहली गल, और जिहड़े बच्चों नूं पढ़ाउंदे हो की उन्हां बच्चों नूं पंजाबी दे टीचर अवेलेबल नहीं है जिहड़ा तुहानूं जाना पैंदा उत्थे? जी दो मुद्दे, एक तो PGI दे डॉक्टर्स नूं पंजाबी पढ़ाउण दा बहुत लोड़ सीगा क्योंकि 750 तो वध डॉक्टर्स साउथ दक्षिण भारत तो आउंदे ने, खास तौर ते कर्नाटका, केरला अते आंध्र प्रदेश तो,
ਅਤੇ ਪੀ ਜੀ ਆਈ ਦੇ ਵਿੱਚ ਸਭ ਤੋਂ ਵੱਧ ਮਰੀਜ਼ ਪੰਜਾਬ ਤੋਂ ਆਉਂਦੇ ਨੇ, ਅਤੇ ਜਦੋਂ ਡਾਕਟਰਸ ਮਰੀਜ਼ ਨਾਲ ਗੱਲ ਕਰਦੇ ਹਾਂ ਅਤੇ ਉਹ ਅੰਗਰੇਜ਼ੀ ਵਿੱਚ ਤਾਂ ਗੱਲ ਨਹੀਂ ਕਰ ਸਕਦੇ ਅਤੇ ਪੰਜਾਬੀ ਲੋਕ ਨਹੀਂ ਸਮਝ ਸਕਦੇ, ਜਾਂ ਪੰਜਾਬੀ ਲੋਕ ਅੰਗਰੇਜ਼ੀ ਵਿੱਚ ਉਹਨਾਂ ਨੂੰ ਸਮਝਾ ਨਹੀਂ ਸਕਦੇ, ਇਸ ਲਈ ਇਹ ਸਮੱਸਿਆ ਬਹੁਤ ਗਹਿਰਾਈ ਦੀ ਸਮੱਸਿਆ ਹੈ। ਇਸ ਲਈ ਸਾਊਥ ਦੇ ਡਾਕਟਰਸ ਜ਼ਿਆਦਾ ਨੇ, ਪੀ ਜੀ ਆਈ ਦੇ ਵਿੱਚ ਕਾਫੀ ਵੱਡੀ ਤਾਦਾਦ ਦੇ ਵਿੱਚ ਸਾਊਥ ਦੇ ਡਾਕਟਰਸ ਨੇ। ਬਿਲਕੁਲ ਸਰ, 700 ਤੋਂ ਵੱਧ ਡਾਕਟਰਸ ਹੈਗੇ ਨੇ, ਅਤੇ ਮੈਂ ਡਾਕਟਰ ਯੋਗੇਸ਼ ਚਾਵਲਾ ਜੀ ਜਿਹੜੇ ਡਾਇਰੈਕਟਰ ਹੈਗੇ ਨੇ ਯੂ ਪੀ ਜੀ ਆਈ ਦੇ, ਉਹਨਾਂ ਨੂੰ ਇੱਕ ਬੇਨਤੀ ਪੱਤਰ ਦੇ ਕੇ ਮੈਨੂੰ ਮੌਕਾ ਦੇ ਦਿੱਤਾ ਜਾਵੇ ਤਾਂ ਕਿ ਮੈਂ ਪੰਜਾਬੀ ਪੜ੍ਹਾ ਸਕਾਂ। ਅਤੇ ਡਾਕਟਰ ਯੋਗੇਸ਼ ਚਾਵਲ ਵੀ ਬਹੁਤ ਵਧੀਆ ਇਨਸਾਨ, ਉਹ ਪਰਮਿਸ਼ਨ ਦੇਣ ਤੋਂ ਬਾਅਦ ਮੈਂ ਪੰਜਾਬੀ ਹੁਣ ਸਿਖਾ ਰਿਹਾ। ਇਸ ਤੋਂ ਬਾਅਦ ਕੀ ਹੋਇਆ ਕਿ 40 ਤੋਂ ਵੱਧ ਡਾਕਟਰਸ ਮੇਰੇ ਕਲਾਸ ਵਿੱਚ ਪੰਜਾਬੀ ਪੜ੍ਹ ਰਹੇ ਨੇ। ਇਸ ਤੋਂ ਫਾਇਦਾ ਕੀ ਹੋਏਗਾ ਕਿ ਪੇਸ਼ੈਂਟ ਦੀ ਜਿਹੜੀ ਗੱਲ ਹੈ, ਪੇਸ਼ੈਂਟ ਦੀ ਜਿਹੜੀ ਦਰਦ ਹੈ, ਉਹਨਾਂ ਦੀ ਭਾਸ਼ਾ ਵਿੱਚ ਡਾਕਟਰ ਨੂੰ ਸਮਝਣ ਦੀ ਲੋੜ ਹੈ, ਜਾਂ ਡਾਕਟਰ ਪੇਸ਼ੈਂਟ ਦੇ ਗੱਲ ਵਿੱਚ ਭਾਸ਼ਾ ਵਿੱਚ ਗੱਲ ਕਰਨ ਦੀ ਲੋੜ ਹੈ। ਉਹੀ ਮੈਂ ਕੰਮ ਕਰ ਰਿਹਾ। ਅਤੇ ਦੂਜੀ ਗੱਲ ਇਹ ਸੀਗਾ, ਦਨਾਸ ਦੇ ਬੱਚੇ ਨੂੰ ਮੈਂ ਪੰਜਾਬੀ ਇਸ ਲਈ ਪੜ੍ਹਾਉਂਦਾ ਕਿਉਂਕਿ ਦਨਾਸ ਵਿੱਚ ਜਿਹੜੇ ਬੱਚੇ ਰਹਿੰਦੇ ਨੇ, ਜੋ ਲੋਕ ਰਹਿੰਦੇ ਨੇ, ਉਹ ਬਿਹਾਰ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼ ਤੋਂ ਆਉਂਦੇ ਨੇ, ਮਾਈਗ੍ਰੈਂਟਸ ਨੇ। ਮਾਈਗ੍ਰੈਂਟਸ ਦੀ ਬਹੁਤ ਵੱਡੀ ਗਿਣਤੀ ਹੈ ਚੰਡੀਗੜ੍ਹ ਦੇ ਵਿੱਚ, ਖਾਸ ਕਰਕੇ ਕਲੋਨੀਆਂ ਬਣੀਆਂ ਬਾਹਰਲੇ ਏਰੀਆ ਦੇ ਵਿੱਚ, ਇਸ ਤਰੀਕੇ ਦੇ ਬਹੁਤ ਸਾਰੇ ਮਾਈਗ੍ਰੈਂਟਸ ਨੇ ਜਿਹੜੇ ਚੰਡੀਗੜ੍ਹ 'ਚ ਵੱਖ ਵੱਖ ਅਦਾਰਿਆਂ 'ਚ ਕੰਮ ਕਰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਬਣ ਚੁੱਕੇ ਆ, ਉੱਥੋਂ ਦੇ ਰੈਜੀਡੈਂਟ ਹੋ ਚੁੱਕੇ ਆ। ਸੋ ਉਹ ਮੇਰਾ ਖਿਆਲ ਉਹਨਾਂ ਦੇ ਬੱਚੇ ਸਕੂਲਾਂ 'ਚ ਵੀ ਤਾਂ ਪੜ੍ਹਦੇ ਆ, ਉੱਥੇ ਵੀ ਉਹਨਾਂ ਨੂੰ ਪੰਜਾਬੀ ਸਿਖਾਉਂਦੇ ਆ ਕਿ ਨਹੀਂ? ਜੀ, ਉਹ ਤਾਂ ਯੂਟੀ 'ਤੇ ਹੋ ਚੁੱਕੇ ਨੇ, ਯੂਟੀ 'ਤੇ ਅਧਿਕਾਰ ਹੈ ਉਹਨਾਂ 'ਤੇ। ਸਕੂਲ ਦੇ ਵਿੱਚ ਕੀ ਹੁੰਦਾ ਹੈ ਕਿ ਅੱਠਵੀਂ ਕਲਾਸ ਤੋਂ ਬਾਅਦ ਉਹ ਪੰਜਾਬੀ ਛੱਡ ਦਿੰਦੇ ਨੇ। ਉਹਨਾਂ ਨੂੰ ਅਸੀਂ ਮੈਂ ਜਾ ਕੇ ਬੇਨਤੀ ਕਰਦਾ ਕਿ ਤੁਸੀਂ 8ਵੀਂ ਕਲਾਸ ਵਿੱਚ ਨਹੀਂ ਛੱਡਣਾ ਪੰਜਾਬੀ, ਕਿਉਂਕਿ ਯੂਟੀ ਦੇ ਵਿੱਚ ਜਾਂ ਪੰਜਾਬ ਵਿੱਚ ਜੇਕਰ ਤੁਹਾਨੂੰ ਨੌਕਰੀ ਚਾਹੀਦਾ ਤਾਂ ਪੰਜਾਬੀ ਲਾਜ਼ਮੀ ਤੌਰ 'ਤੇ 10ਵੀਂ 'ਚ ਪੜ੍ਹਨ ਦੀ ਲੋੜ ਹੈ। ਇਸ ਲਈ ਤੁਸੀਂ 8ਵੀਂ 'ਚ ਪੰਜਾਬੀ ਨਹੀਂ ਛੱਡਣਾ ਚਾਹੀਦਾ। ਉਹਨਾਂ ਨੂੰ ਉਤਸ਼ਾਹਿਤ ਕਰਕੇ, ਪ੍ਰੋਤਸਾਹਿਤ ਕਰਕੇ ਮੈਂ ਪੰਜਾਬੀ ਪੜ੍ਹਾਉਂਦਾ ਤਾਂ ਕਿ ਉਹ 10ਵੀਂ ਤੱਕ ਲਾਜ਼ਮੀ ਤੌਰ 'ਤੇ ਪੰਜਾਬੀ ਪੜ੍ਹ ਸਕਣ, ਤਾਂ ਕਿ ਉਹ ਅੱਗੇ ਜਾ ਕੇ ਯੂਟੀ ਦੇ ਨੌਕਰੀ ਪਾ ਸਕਣ ਅਤੇ ਜਾਂ ਪੰਜਾਬ ਦੇ ਨੌਕਰੀ ਪਾ ਸਕਣ। ਇਹ ਉਦੇਸ਼ ਨਾਲ ਮੈਂ ਦਨਾਸ ਦੇ ਬੱਚੇ ਨੂੰ ਪੰਜਾਬੀ ਪੜ੍ਹਾ ਰਿਹਾ। ਇਹ ਚਾਰਟ ਮੈਂ ਪਿੱਛੇ ਦੇਖ ਰਿਹਾ ਸੀਗਾ, ਜਿਹੜਾ ਪੰਜਾਬੀ ਵਰਨਮਾਲਾ ਦਾ ਚਾਰਟ ਹੈ, ਇਹ ਤੁਸੀਂ ਹਰ ਵੇਲੇ ਆਪਣੇ ਨਾਲ ਰੱਖਦੇ ਹੋ, ਇਹ ਇਸ ਦੀ ਵਜ੍ਹਾ ਕੀ ਹੈ? ਕਿਉਂਕਿ ਜਦੋਂ ਡਾਕਟਰਸ ਨੂੰ ਪੜ੍ਹਾਉਣ ਜਾਣਾ, ਚਲੋ ਉਦੋਂ ਤਾਂ ਮੰਨਿਆ ਕਿ ਤੁਸੀਂ ਇਸ ਚਾਰਟ ਨੂੰ ਨਾਲ ਲੈ ਕੇ ਜਾਂਦੇ ਹੋ, ਬਟ ਹਰ ਜਗ੍ਹਾ 'ਤੇ ਇਸ ਨੂੰ ਆਪਣੇ ਨਾਲ ਰੱਖਣ ਦਾ ਤੁੱਕ ਕੀ ਹੈ? ਜੀ ਬਿਲਕੁਲ, ਕਿਉਂਕਿ ਮੈਨੂੰ ਪਤਾ ਨਹੀਂ, ਤੁਸੀਂ ਇਹ ਕਹਿ ਸਕਦੇ ਹੋ ਪਿਆਰ ਹੋਇਆ ਇਹ ਅੱਖਰ ਨਾਲ। ਅੱਖਰ ਹੀ ਸ਼ਾਸ਼ਵਤ ਇਸ ਦੁਨੀਆਂ ਦੇ ਵਿੱਚ, ਭਾਵੇਂ ਕੋਈ ਵੀ ਭਾਸ਼ਾ ਹੋਵੇ, ਕੋਈ ਵੀ ਭਾਸ਼ਾ ਦੀ ਜਿਹੜੀ ਅੱਖਰ ਹੁੰਦੇ ਨੇ ਉਹੀ ਸ਼ਾਸ਼ਵਤ ਰਹਿੰਦੇ ਹੈ। ਅਸੀਂ ਸਾਰੇ ਮਿਟ ਜਾਣੇ ਵਾਲੇ ਹੈ, ਸਾਰੇ ਮਿਟ ਜਾਣਾ ਹੈ, ਪਰ ਸ਼ਾਸ਼ਵਤ ਜੇਕਰ ਰਹਿੰਦਾ ਹੈ ਤਾਂ ਅੱਖਰ ਹੈ। ਇਹ ਅੱਖਰ ਹਮੇਸ਼ਾ ਕੇ ਲਈ ਜਿੰਦਾ ਰਹਿੰਦੇ ਨੇ, ਇਸ ਲਈ ਇਹਨਾਂ ਨੂੰ ਜੀਵਿਤ ਰੱਖਣ ਲਈ, ਹੋਰ ਮਜ਼ਬੂਤ ਕਰਨ ਲਈ ਅਸੀਂ ਨਾਲ ਲੈ ਕੇ ਚੱਲਣ ਦੀ ਲੋੜ ਹੈ। ਭਾਵੇਂ ਕੋਈ ਵੀ ਭਾਸ਼ਾ ਹੋਵੇ, ਪੰਜਾਬੀ ਹੋਵੇ, ਕੰਨੜ ਹੋਵੇ, ਉਰਦੂ ਹੋਵੇ, ਸੰਸਕ੍ਰਿਤ ਹੋਵੇ, ਕੋਈ ਵੀ ਭਾਸ਼ਾ ਹੋਵੇ, ਉਸ ਭਾਸ਼ਾ ਦੀ ਵਰਣਮਾਲਾ ਜਾਂ ਅੱਖਰ ਨੂੰ ਸੰਭਾਲਣ ਦੀ ਲੋੜ ਹੈ, ਲੋਕਾਂ ਨੂੰ ਜਾਣੂ ਕਰਨ ਦੀ ਲੋੜ ਹੈ। ਭਾਵੇਂ ਤੁਸੀਂ ਗੁਰਮੁਖੀ ਅੰਕੜੇ ਵੀ ਤੁਸੀਂ ਵੇਖ ਸਕਦੇ ਹੋ ਉੱਥੇ ਅੰਕੜੇ ਵੀ, ਉਹ ਕਿਉਂ? ਕਿਉਂਕਿ ਸਾਡੇ ਨਵੇਂ ਯੁੱਗ ਦੇ ਬੱਚੇ ਅੰਗਰੇਜ਼ੀ ਦੇ ਮਾਧਿਅਮ ਵਿੱਚ ਪੜ੍ਹਨ ਕਾਰਨ ਸਾਡੇ ਵਿਰਾਸਤ ਨੂੰ ਭੁੱਲਦੇ ਜਾ ਰਹੇ। ਬਿਲਕੁਲ, ਇਹ ਬੜੀ ਇੱਕ ਇਹਨਾਂ ਨੇ ਇੰਪੋਰਟੈਂਟ ਗੱਲ, ਬੜੀ ਮਹੱਤਵਪੂਰਨ ਨੁਕਤਾ ਜਿਹੜਾ ਹੈ ਉਹ ਚੱਕਿਆ ਕਿ ਜਿਹੜੇ ਸਾਡੇ ਅੱਜ ਕੱਲ੍ਹ ਦੇ ਬੱਚੇ ਨੇ ਉਹ ਅੰਗਰੇਜ਼ੀ, ਹਿੰਦੀ ਜਾਂ ਦੂਸਰੀਆਂ ਭਾਸ਼ਾਵਾਂ ਨੂੰ ਜ਼ਿਆਦਾ ਤਰਜੀਹ ਦਿੰਦੇ ਹੈ ਪੰਜਾਬ ਦੇ ਵਿੱਚ ਰਹਿ ਕੇ ਪੰਜਾਬੀ ਨੂੰ ਤਰਜੀਹ ਦੇਣ ਨਾਲੋਂ। ਔਰ ਇਸ ਬਾਰੇ ਜਿਹੜੇ ਗਿਲੇ ਸ਼ਿਕਵੇ ਹੈ ਜਾਂ ਇਸ ਬਾਰੇ ਜਿਹੜੀ ਚਿੰਤਾ ਵਿਅਕਤ ਕੀਤੀ ਜਾਂਦੀ ਹੈ ਉਹ ਕਾਗਜ਼ਾਂ, ਅਖਬਾਰਾਂ, ਮੀਡੀਆ ਤੱਕ ਤਾਂ ਸੀਮਿਤ ਰਹਿੰਦੀ ਹੈ, ਪਰ ਯਥਾਰਥ ਦੇ ਵਿੱਚ, ਹਕੀਕਤ ਦੇ ਵਿੱਚ ਉਸ ਨੂੰ ਲਾਗੂ ਕਰਨਾ ਪੁਖਤਾ ਤਰੀਕੇ ਨਾਲ, ਉਸ ਨੂੰ ਲੈ ਕੇ ਉਸਦੀ ਮਨਸ਼ਾ, ਇੱਛਾ ਸ਼ਕਤੀ ਜ਼ਾਹਿਰ ਕਰਨੀ, ਉਹ ਹਾਲੇ ਵੀ ਸਾਨੂੰ ਲੱਗਦਾ ਕਿ ਜਿਵੇਂ ਪ੍ਰੋਫੈਸਰ ਰਾਓ ਧਰੇਨਵਰ ਇਸ 'ਚ ਕੋਸ਼ਿਸ਼ ਕਰ ਰਹੇ ਨੇ, ਐਸੇ ਵਿੱਚ ਜ਼ਰੂਰਤ ਹੈ। ਔਰ ਪੀ ਜੀ ਆਈ ਦੇ ਡਾਕਟਰਸ ਨੂੰ ਪੰਜਾਬੀ ਸਿਖਾਉਣੀ, ਕਿਉਂਕਿ ਉੱਥੇ ਮਰੀਜ਼ਾਂ ਦੇ ਨਾਲ ਡੀਲ ਕਰਨਾ, ਔਰ ਮਾਈਗ੍ਰੈਂਟ ਜਿਹੜੇ ਲੋਕ ਯੂਪੀ, ਬਿਹਾਰ, ਹੋਰ ਸਟੇਟਾਂ ਤੋਂ ਆ ਕੇ ਚੰਡੀਗੜ੍ਹ 'ਚ ਰਹਿੰਦੇ ਆ, ਉਹਨਾਂ ਨੂੰ ਸਿਖਾਉਣੀ, ਇਹ ਵੀ ਇੱਕ ਬੜਾ ਮਹੱਤਵਪੂਰਨ ਵਿਸ਼ਾ ਹੈ, ਬੜੀ ਮਹੱਤਵਪੂਰਨ ਇਸ ਦੀ ਜ਼ਰੂਰਤ ਸੀਗੀ। ਔਰ ਇਸ ਤੋਂ ਇਲਾਵਾ ਜਿਵੇਂ ਅਸੀਂ ਪਹਿਲਾਂ ਇੰਟਰੋਡਕਸ਼ਨ ਦੇ ਵਿੱਚ ਕਿਹਾ ਸੀਗਾ ਕਿ ਪ੍ਰੋਫੈਸਰ ਸਾਹਿਬ ਨੇ ਜ਼ਫਰਨਾਮਾ ਜਪਜੀ ਸਾਹਿਬ ਔਰ ਸੁਖਮਣੀ ਸਾਹਿਬ ਨੂੰ ਕੰਨੜ ਦੇ ਵਿੱਚ ਟਰਾਂਸਲੇਟ ਕੀਤਾ ਹੈ, ਕਿਉਂ ਉਸ ਨੂੰ ਕੰਨੜ ਦੇ ਵਿੱਚ ਟਰਾਂਸਲੇਟ ਕਰਨ ਦੀ ਜ਼ਰੂਰਤ ਪਈ, ਕਿਉਂ ਇਹ ਉਸ ਤੋਂ ਇੰਸਪਾਇਰ ਹੋਏ, ਇਸ ਬਾਰੇ ਵੀ ਇਹਨਾਂ ਨਾਲ ਅੱਗੇ ਇਸ ਖਾਸ ਮੁਲਾਕਾਤ ਦੇ ਸ਼ੋਅ ਦੇ ਵਿੱਚ ਗੱਲਬਾਤ ਕਰਾਂਗੇ। ਇੱਕ ਛੋਟਾ ਜਿਹਾ ਬ੍ਰੇਕ, ਜਲਦੀ ਵਾਪਸ ਆ ਕੇ ਇਸ ਚਰਚਾ ਨੂੰ ਅੱਗੇ ਵਧਾਉਂਦੇ ਹਾਂ।
ਬ੍ਰੇਕ ਤੋਂ ਬਾਅਦ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਗੱਲਬਾਤ ਕਰ ਰਹੇ ਹਾਂ ਪੰਡਿਤ ਰਾਓ ਧਰੇਨਵਰ ਨਾਲ। ਜਿਵੇਂ ਪਹਿਲਾਂ ਪਿਛਲੇ ਸੈਗਮੈਂਟ ਦੇ ਵਿੱਚ ਅਸੀਂ ਇਹਨਾਂ ਦਾ ਤਾਰਫ ਕਰਵਾ ਚੁੱਕੇ ਹਾਂ ਕਿ ਪੰਜਾਬੀ ਦੇ ਨਾਲ ਕਿਸ ਤਰੀਕੇ ਨਾਲ ਇਹਨਾਂ ਦਾ ਲਗਾਵ ਹੋਇਆ, ਕਿਵੇਂ ਇਹਨਾਂ ਨੇ ਪੰਜਾਬੀ ਨੂੰ ਅਪਣਾਇਆ ਅਤੇ ਹੁਣ ਕਿਵੇਂ ਉਸ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਜੁਟੇ ਹੋਏ ਹੈ। ਪੰਡਿਤ ਜੀ, ਜਿਹੜੀ ਮੈਂ ਜ਼ਿਕਰ ਕਰ ਰਿਹਾ ਸੀਗਾ ਜ਼ਫਰਨਾਮਾ ਜਾਂ ਜਪਜੀ ਸਾਹਿਬ ਜਾਂ ਸ਼੍ਰੀ ਸੁਖਮਣੀ ਸਾਹਿਬ, ਤੁਸੀਂ ਉਸ ਦੇ ਵਿੱਚ ਟਰਾਂਸਲੇਟ ਕੀਤਾ ਕੰਨੜ ਭਾਸ਼ਾ ਦੇ ਵਿੱਚ, ਪਹਿਲਾਂ ਤਾਂ ਉਸਨੂੰ ਪੜ੍ਹਨਾ, ਫਿਰ ਉਸਦੇ ਭਾਵ ਅਰਥ ਸਮਝਣੇ, ਫਿਰ ਉਸਨੂੰ ਟਰਾਂਸਲੇਟ ਕਰਨਾ, ਤੁਹਾਡੇ ਲਈ ਕਿੰਨਾ ਕੁ ਮੁਸ਼ਕਿਲ ਭਰਿਆ ਕੰਮ ਸੀ? ਔਰ ਕਿਉਂ ਤੁਸੀਂ ਚੂਜ਼ ਕੀਤਾ ਕਿ ਜਿਹੜੇ ਇਹ ਗੁਰਬਾਣੀ ਹੈ ਇਸਨੂੰ ਮੈਂ ਟਰਾਂਸਲੇਟ ਕਰਾਂ? ਜੀ, ਇਹ ਤਾਂ ਮਿਹਰ ਹੀ ਹੋ ਸਕਦੀ ਹੈ। ਉਹ ਇੱਕੋ ਇੱਕ ਪਰਮਾਤਮਾ ਦੀ ਜੇਕਰ ਮਿਹਰ ਹੋ ਜਾਵੇ ਤਾਂ ਇਹੋ ਜਿਹਾ ਕੰਮ ਹੋ ਸਕਦੇ ਨੇ ਕਿ ਪੰਜਾਬ ਦੇ ਵਿੱਚ, ਪੰਜਾਬ ਦੇ ਰਾਜਧਾਨੀ ਵਿੱਚ ਕਰਨਾਟਕ ਤੋਂ ਆ ਕੇ ਰਹਿਣ ਤੋਂ ਬਾਅਦ, ਪੰਜਾਬੀ ਭਾਸ਼ਾ ਸਿੱਖਣ ਤੋਂ ਬਾਅਦ, ਮੈਂ ਤਾਂ ਪਹਿਲੀ ਵਾਰ ਜਦੋਂ ਮੈਂ ਸ਼੍ਰੀ ਜਪਜੀ ਸਾਹਿਬ ਨੂੰ ਪੜ੍ਹ ਕੇ ਸਮਝਣ ਲਈ ਕੋਸ਼ਿਸ਼ ਕੀਤੀ ਤਾਂ ਮੈਂ ਹੈਰਾਨ ਹੋਇਆ ਕਿ ਇੱਕੋ ਇੱਕ ਪਰਮਾਤਮਾ ਦੀ ਜੇਕਰ ਉਹ ਬਹੁਤ ਵੱਡੀ ਲੈਵਲ 'ਤੇ ਵਰਣਨ ਹੋਇਆ ਹੈ ਉਹ ਸ਼੍ਰੀ ਜਪਜੀ ਸਾਹਿਬ ਦੇ ਵਿੱਚ ਹੋਇਆ ਹੈ। ਹੋਰ ਕਿੱਥੇ ਵੀ ਤੁਹਾਨੂੰ ਨਹੀਂ ਮਿਲ ਸਕਦੀ ਹੈ ਕਿ ਇੱਕੋ ਇੱਕ ਪਰਮਾਤਮਾ ਦੀ ਇੰਨੀ ਵੱਡੀ ਲੈਵਲ 'ਤੇ ਵਰਣਨ ਹੋ ਸਕੀਏ। ਅਤੇ ਮੈਂ ਹੈਰਾਨ ਹੋ ਕੇ ਇਹਨੂੰ ਸਮਝਣ ਲਈ 2 ਸਾਲ ਤੱਕ ਸਿਰਫ ਸਮਝਣ ਲਈ ਮੈਂ ਇਸਨੂੰ ਸਮਝਣ ਲਈ ਖਰਚ ਸਮੇਂ ਬੀਤਣ ਤੋਂ ਬਾਅਦ ਉਹ ਕੰਨੜ ਭਾਸ਼ਾ 2010 ਦੇ ਵਿੱਚ ਇਹ ਪ੍ਰਗਟ ਹੋਇਆ। ਇਹ ਉਹ ਕਿਤਾਬ ਹੈ, ਉਹ ਤਰਜਮਾ ਹੈ ਜਿਸ ਦੇ ਵਿੱਚ ਸ਼੍ਰੀ ਜਪਜੀ ਸਾਹਿਬ ਔਰ ਜ਼ਫਰਨਾਮਾ ਇਹਨਾਂ ਵੱਲੋਂ ਟਰਾਂਸਲੇਟ ਕੀਤਾ ਗਿਆ। ਇਸ ਦੇ ਵਿੱਚ ਇਹਨਾਂ ਨੇ ਇਸਨੂੰ ਕੰਨੜ ਭਾਸ਼ਾ ਦੇ ਵਿੱਚ ਪਹਿਲਾਂ ਸ਼੍ਰੀ ਜਪਜੀ ਸਾਹਿਬ ਨੂੰ ਟਰਾਂਸਲੇਟ ਕੀਤਾ, ਫਿਰ ਉਸ ਤੋਂ ਬਾਅਦ ਜ਼ਫਰਨਾਮਾ ਪਹਿਲਾਂ ਸਾਰਾ ਪੜ੍ਹਿਆ, ਉਸਨੂੰ ਸਮਝਿਆ, ਫਿਰ ਉਸ ਤੋਂ ਬਾਅਦ ਟਰਾਂਸਲੇਟ ਕੀਤਾ। ਆਪਣੇ ਆਪ ਦੇ ਵਿੱਚ ਇਹ ਬਹੁਤ ਵੱਡੀ ਉਪਲਬਧੀ ਹੈ ਪੰਡਿਤ ਜੀ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਪਰ ਮੇਰਾ ਪੁੱਛਣ ਦਾ ਮਕਸਦ ਇਹ ਸੀ ਕਿ ਤੁਹਾਡੇ ਲਈ ਮੁਸ਼ਕਿਲ ਕਿੰਨਾ ਸੀ, ਕਿਉਂਕਿ ਜਿਸ ਵਿਅਕਤੀ ਨੂੰ ਪੰਜਾਬੀ ਆਉਂਦੀ ਨਹੀਂ, ਉਸਦਾ ਮਤਲਬ ਨਹੀਂ ਪਤਾ, ਉਸਨੂੰ ਪੜ੍ਹਨਾ, ਸਿੱਖਣਾ, ਫਿਰ ਸਮਝਣਾ, ਫਿਰ ਉਸ ਤੋਂ ਬਾਅਦ ਉਸਨੂੰ ਆਪਣੀ ਭਾਸ਼ਾ ਦੇ ਵਿੱਚ ਲਿਖਣਾ, ਔਰ ਖਾਸ ਤੌਰ 'ਤੇ ਕੰਨੜ ਭਾਸ਼ਾ ਹੀ ਕਿਉਂ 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 ਚੂਜ਼ ਕੀਤੀ? ਕਿਉਂਕਿ ਕੰਨੜ ਭਾਸ਼ਾ ਮੇਰੇ ਮਾਤਰੂ ਭਾਸ਼ਾ ਹੈ, ਮਾਂ ਬੋਲੀ ਹੈ। ਮੇਰੀ ਮਾਂ ਬੋਲੀ ਲਈ ਮੈਂ ਕੀ ਕਰ ਸਕਦਾ? ਮੇਰੀ ਮਾਂ ਬੋਲੀ ਨੂੰ ਹੋਰ ਕਿਵੇਂ ਮੈਂ ਅਮੀਰ ਬਣਾ ਸਕਦਾ? ਇਹ ਮੈਂ ਸੋਚ ਕੇ ਜੇਕਰ ਮੈਂ ਗੁਰੂ ਨਾਨਕ ਦੇਵ ਜੀ ਬਾਣੀ ਨੂੰ ਕੰਨੜ ਭਾਸ਼ਾ ਵਿੱਚ ਅਨੁਵਾਦ ਕਰ ਸਕਿਆ, ਇਸ ਤੋਂ ਵੱਧ ਮੈਂ ਮੇਰੀ ਮਾਂ ਬੋਲੀ ਕੰਨੜ ਨੂੰ ਹੋਰ ਕਿੱਥੇ ਮੈਂ ਕਰ ਸਕਦਾ ਅਮੀਰ? ਹੋਰ ਕਿਹੜੀਆਂ ਕਿਹੜੀਆਂ ਬੁੱਕਸ ਤੁਸੀਂ ਕੀਤੀਆਂ ਜਿਹੜੀਆਂ ਟਰਾਂਸਲੇਟ ਕੰਨੜ ਦੇ ਵਿੱਚ? ਹਾਂ, ਜ਼ਫਰਨਾਮਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਲਿਖਿਆ ਗਿਆ ਜ਼ਫਰਨਾਮਾ, ਜੋ ਕਲਮ ਨਾਲ ਕਿਸੇ ਨੂੰ ਹਰਾਉਣਾ, ਕਲਮ ਨਾਲ ਕਿਸੇ ਨੂੰ ਖਤਮ ਕਰਨਾ, ਉਹ ਕਿਸੇ ਕੋਈ ਸਿੱਖਣਾ ਹੈ ਤਾਂ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਸਿੱਖਣਾ ਚਾਹੀਦਾ, ਕਿਉਂਕਿ ਜ਼ਫਰਨਾਮਾ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਲਿਖਦੇ ਹਨ, ਕਮਾਲ ਏ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜਿਕ ਰਿਹਾ ਕੁਨ ਰਹੀਮ, ਅਮਾ ਬਖਸ਼ ਬਖਸ਼ਿੰਦ ਉਹ ਦਸਤਗੀਰ, ਖਤਾ ਬਖਸ਼ ਰਾਜੀ ਦਿਹੋ ਦਿਲ ਫਜ਼ੀਰ, ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ, ਖੁਦਾਵੰਦ ਬਖਸ਼ਿੰਦ ਏ ਐਸੋ ਅਰਸ, ਹਮੂ ਮਰਦ ਬਾਇਦ ਸ਼ਬਦ ਸੁਕਨਵਰ, ਨਾ ਸਿਖਮੇ ਦਿਗਰ ਦਰ ਦਾਨੇ ਦਿਗਰ। ਕਮਾਲ ਦੀ ਕਿਆ ਬਾਤ ਹੈ! ਇੰਨਾ ਅਸੀਂ ਤਾਂ ਪੰਜਾਬੀ ਹੋ ਕੇ ਵੀ ਮੈਂ ਤੁਹਾਡੇ ਜਿੰਨਾ ਨਹੀਂ ਬੋਲ ਸਕਦਾ ਜਿੰਨਾ ਤੁਸੀਂ ਇਸ 'ਤੇ ਮਿਹਨਤ ਕੀਤੀ ਹੈ। ਹੋਰ ਮੈਂ ਆਹ ਬੁੱਕਸ ਦੇਖ ਰਿਹਾ ਸੀ ਤੁਹਾਡੀਆਂ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਇਹ ਤੁਸੀਂ ਖੁਦ ਲਿਖੀ ਹੈ? ਜੀ ਜੀ ਬਿਲਕੁਲ। ਇਸ ਦਾ ਮਤਲਬ ਕੀ ਹੈ? ਜਾਂ ਜਿਹੜਾ ਤੁਸੀਂ PGI ਦੇ ਡਾਕਟਰਸ ਨੂੰ ਪੜ੍ਹਾਉਂਦੇ ਹੋ ਉਸ ਨਾਲ ਰਿਲੇਟਡ ਹੈ? ਹਾਂ, PGI ਡਾਕਟਰਸ ਨੂੰ ਜਦੋਂ ਪੜ੍ਹਾਉਣਾ, ਪੰਜਾਬੀ ਪੜ੍ਹਾਉਣਾ ਸ਼ੁਰੂਆਤ ਕਰ ਦਿੱਤਾ, ਉਸ ਤੋਂ ਬਾਅਦ ਪਤਾ ਚੱਲਿਆ ਉਹਨਾਂ ਕੋਲ ਟਾਈਮ ਨਹੀਂ ਹੁੰਦੀ ਹੈ, ਇਸ ਲਈ ਮੈਂ ਸੋਚਿਆ ਕਿ ਉਹਨਾਂ ਨੂੰ ਕਿਤਾਬ ਲਿਖਣ ਦੀ ਲੋੜ ਹੈ ਉਹਨਾਂ ਲਈ ਸਿਰਫ, ਇਸ ਲਈ ਮੈਂ ਕਿਵੇਂ ਤੁਸੀਂ ਮੁਸ਼ਕਿਲ ਸ਼ਬਦ ਦੇ ਅਰਥ ਅੰਗਰੇਜ਼ੀ ਵਿੱਚ ਤੇ ਪੰਜਾਬੀ ਵਿੱਚ ਲਿਖਿਆ ਗਿਆ ਤਾਂ ਕਿ ਉਹ ਪੜ੍ਹ ਸਕੇ। ਇਹ ਕਿਤਾਬ ਹੈ ਜਿਹੜੀ ਇਹਨਾਂ ਨੇ ਲਿਖੀ ਹੈ, ਜਿਸ ਦੇ ਵਿੱਚ ਇਹ ਜਿਹੜੇ ਇੰਗਲਿਸ਼ ਦੇ ਲਫ਼ਜ਼ ਨੇ, ਬੋਡੀ ਪਾਰਟਸ ਨੇ, ਕਿਸ ਤਰੀਕੇ ਨਾਲ ਉਹਨਾਂ ਨੂੰ ਟਰਾਂਸਲੇਟ ਕੀਤਾ ਗਿਆ। ਫਿੰਗਰ ਯਾਨੀ ਕਿ ਉਂਗਲ, ਡੈਂਸ ਦਾੜ, ਆਈ ਅੱਖ, ਥੰਬ ਅੰਗੂਠਾ, ਟੋ ਟੰਗੂਠਾ, ਇੰਟਸਟਾਈਨ, ਆਂਦਰਾਂ, ਆਂਤੜੀਆਂ। ਸੋ ਇਸ ਤਰੀਕੇ ਨਾਲ ਇਹ ਡਾਕਟਰਾਂ ਦੇ ਲਈ ਕਾਫੀ ਜਿਹੜੀ ਹੈ ਉਹ ਸਹਾਈ ਹੋ ਸਕਦੀ ਹੈ। ਔਰ ਇਸ ਦੇ ਵਿੱਚ ਬਹੁਤ ਸਾਰੇ ਜਿਹੜੇ ਐਸੇ ਲਫ਼ਜ਼ ਨੇ ਸਰੀਰ ਨਾਲ ਸੰਬੰਧਿਤ, ਪੇਨ ਨਾਲ ਸੰਬੰਧਿਤ, ਉਸਨੂੰ ਟਰਾਂਸਲੇਟ ਕੀਤਾ ਗਿਆ। ਪੰਡਿਤ ਜੀ, ਜਿਹੜੀਆਂ ਆਹ ਬਾਕੀ ਮੈਂ ਬੁੱਕਸ ਦੇਖ ਰਿਹਾ ਸੀ ਹੋਰ ਕਈ ਸਾਰੀਆਂ, ਆਹ ਇੱਕ ਬੁੱਕਸ ਹੈ ਵਚਨ, ਆਹ ਜਗਤ ਗੁਰੂ ਬਸਵੰਨਾ ਭੀਮ ਸ਼ੰਕਰ ਦੀ ਮਹਿਮਾ, ਇਹ ਸਾਰੀਆਂ ਜਿਹੜੀਆਂ ਬੁੱਕਸ ਨੇ, ਇਹ ਗੁਰੂ ਕੌਣ ਨੇ ਔਰ ਇਹ ਪੰਜਾਬੀ ਦੇ ਵਿੱਚ ਕਿਸ ਤਰੀਕੇ ਨਾਲ, ਕਿਉਂਕਿ ਇਹ ਤੁਹਾਡਾ ਨਾਮ ਇੱਥੇ ਪੰਡਿਤ ਰਾਓ ਧਰੇਨਵਰ ਉਕਰਿਆ ਹੋਇਆ, ਇਹਨਾਂ ਬੁੱਕਸ ਨੂੰ ਤੁਸੀਂ, ਇਹ ਕਿਹੜੇ ਗੁਰੂ ਨੇ ਜਿਹਨਾਂ ਨੂੰ ਚੂਜ਼ ਕੀਤਾ ਕਿ ਇਸ ਨੂੰ ਪੰਜਾਬੀ ਦੇ ਵਿੱਚ ਮੈਂ ਟਰਾਂਸਲੇਟ ਕਰਾਂ? ਜੀ ਬਿਲਕੁਲ, ਕਰਨਾਟਕ ਦੇ ਵਿੱਚ
12ਵੀਂ ਸਦੀ ਦੇ ਵਿੱਚ ਬਹੁਤ ਵੱਡਾ ਲੈਵਲ ਤੇ ਭਗਤੀ ਲਹਿਰ ਹੋਇਆ ਸੀ। ਉਹ ਗੁਰੂ ਬਸਵਣਾ ਹੋਵੇ ਭਾਵੇ ਉਹ ਅਲਮ ਪ੍ਰਭੂ ਅੱਕਮਾ ਦੇਵੀ ਵਚਨ ਦੇ ਵਚਨ ਸਾਹਿਤ ਦੀ ਰਚਨਾ ਹੋਇਆ ਹੈ 12ਵੀਂ ਸਦੀ ਦੇ ਵਿੱਚ। ਉਹਨਾਂ ਵਚਨ ਸਾਹਿਤ ਨੂੰ ਕੰਨੜ ਭਾਸ਼ਾ ਤੋਂ ਪੰਜਾਬੀ 'ਚ ਅਨੁਵਾਦ ਹੋਣ ਦਾ ਅਹਿਸਾਸ ਮੈਨੂੰ ਹੋਇਆ ਹੈ ਕਿਉਂਕਿ ਉਹ ਕਿਉਂਕਿ 12ਵੀਂ ਸਦੀ ਦੇ ਵਿੱਚ ਜਦੋਂ ਪੰਜਾਬ ਵਿੱਚ ਸੂਫੀ ਵਾਦ ਚੱਲ ਰਿਹਾ ਸੀ ਉਸੇ ਵਕਤ ਕਰਨਾਟਕ ਦੇ ਵਿੱਚ ਵਚਨ ਸਾਹਿਤ ਚੱਲ ਰਿਹਾ ਸੀ। ਤੋ ਵਚਨ ਸਾਹਿਤ ਦੇ ਸਿਧਾਂਤ ਨੂੰ ਪੰਜਾਬ ਤੱਕ ਪਹੁੰਚਾਉਣ ਦੇ ਯਤਨ ਲਈ ਮੈਂ ਬਸਵਣਾ ਅਲਮ ਪ੍ਰਭੂ ਅੱਕਮਾ ਦੇਵੀ ਭੀਮਾ ਸ਼ੰਕਰ ਦੀ ਮਹਿਮਾ ਕਨਕਦਾਸ ਪੁਰੰਦਰਦਾਸ ਇਹਨਾਂ ਨੂੰ ਵਾਣੀ ਨੂੰ ਕੰਨੜ ਤੋਂ ਪੰਜਾਬੀ 'ਚ ਅਨੁਵਾਦ ਕਰਕੇ ਪੰਜਾਬੀ ਲੋਕਾਂ ਨੂੰ ਦੇਣ ਲਈ ਯਤਨ ਕੀਤੇ। ਇਸ ਜੀ ਪੰਡਿਤ ਜੀ ਬੁੱਕਸ ਜਿਵੇਂ ਤੁਸੀਂ ਲਿਖੀਆਂ ਉਸ ਦੇ ਵਿੱਚ ਤੁਹਾਨੂੰ ਕਿੰਨਾ ਕੁ ਐਫਰਟ ਕਰਨਾ ਪਿਆ, ਕਿੰਨਾ ਕੁ ਔਖਾ ਸੀ ਜਾਂ ਕਿੰਨਾ ਟਾਈਮ ਲੱਗਿਆ ਇਸਨੂੰ ਟਰਾਂਸਲੇਟ ਕਰਨ ਦੇ ਵਿੱਚ? ਜੀ ਮੈਨੂੰ ਲੱਗਦਾ ਹੈ 2010 ਤੋਂ ਬਾਅਦ ਮੈਂ ਇਹ ਅਨੁਵਾਦ ਦਾ ਕੰਮ ਸ਼ੁਰੂ ਹੋਇਆ ਕਿਉਂਕਿ 2010 ਤੱਕ ਮੈਂ ਸਿਰਫ ਜਪਜੀ ਸਾਹਿਬ ਨੂੰ ਸਮਝਣ ਦੇ ਵਿੱਚ ਹੀ ਵਕਤ ਪਏ। ਅਤੇ ਕਹਿਣ ਦਾ ਭਾਵ ਹੈ ਇਹੋ ਜਿਹਾ ਕੰਮ ਕਰਨ ਦੇ ਵਿੱਚ ਬਹੁਤ ਸਮਝਣ ਦੀ ਲੋੜ ਹੁੰਦੀ ਹੈ ਕਿਉਂਕਿ ਅਨੁਵਾਦ ਬਹੁਤ ਮੁਸ਼ਕਿਲ ਕੰਮ ਹੈ। ਤੁਸੀਂ ਕਿਉਂਕਿ ਇੱਕ ਸ਼ਬਦ ਨਾਲ ਵੀ ਤੁਸੀਂ ਸਹੀ ਢੰਗ ਨਾਲ ਤੁਸੀਂ ਅਨੁਵਾਦ ਜੇ ਨਹੀਂ ਕਰੋਗੇ ਤਾਂ ਬਹੁਤ ਵੱਡਾ ਲੈਵਲ 'ਤੇ ਲੋਸ ਹੋ ਸਕਦੀ ਹੈ। ਔਰ ਗੁਰਬਾਣੀ ਦੇ ਵਿੱਚ ਤਾਂ ਇਸ ਚੀਜ਼ ਨੂੰ ਖਾਸ ਕਰਕੇ ਸਤਰਕਤਾ ਵਰਤਣ ਦੀ ਜ਼ਰੂਰਤ ਹੁੰਦੀ ਹੈ ਕਿ ਕੋਈ ਇੱਕ ਲਫ਼ਜ਼ ਵੀ ਤੁਸੀਂ ਇੱਧਰ ਉੱਧਰ ਉਸ ਨਾਲ ਛੇੜਛਾੜ ਨਹੀਂ ਕਰ ਸਕਦੇ, ਬਦਲਾਵ ਨਹੀਂ ਕਰ ਸਕਦੇ, ਕੋਈ ਗਲਤੀ ਦੀ ਗੁਜਾਇਸ਼ ਹੀ ਨਹੀਂ ਹੈ। ਐਸੇ ਵਿੱਚ ਤੁਹਾਨੂੰ ਲੱਗਦਾ ਨਹੀਂ ਸੀ ਕਿ ਬਹੁਤ ਵੱਡੀ ਚੁਣੌਤੀ ਹੈ ਇਸ ਚੀਜ਼ ਨੂੰ ਟਰਾਂਸਲੇਟ ਕਰਨਾ, ਔਰ ਤੁਸੀਂ ਫਿਰ ਵੀ ਉਸ ਦੇ ਨਾਲ ਜੁੜੇ ਔਰ ਉਸਨੂੰ ਕਰਨ ਦੀ ਕੋਸ਼ਿਸ਼ ਕੀਤੀ? ਜੀ ਜੀ ਬਿਲਕੁਲ, ਕਿਉਂਕਿ ਜਿੰਨੇ ਵੀ ਮੇਰਾ ਅਨੁਵਾਦ ਹੋਇਆ ਉਹ ਸਾਰੇ ਗੁਰੂਆਂ ਦੀ ਇਹ ਬਾਣੀ ਅਨੁਵਾਦ ਹੋਇਆ। ਗੁਰੂ ਦੀ ਮਿਹਰ, ਮੈਂ ਪਹਿਲੇ ਵੀ ਕਿਹਾ ਕਿ ਇੱਕੋ ਇੱਕ ਪਰਮਾਤਮਾ ਦੀ ਮਿਹਰ ਹੋਣ ਦੀ ਲੋੜ। ਮੈਨੂੰ 4 ਵਜੇ ਮੈਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਮੈਂ ਅਨੁਵਾਦ ਦੀ ਕੰਮ ਕਰਦਾ। ਇਹ ਮਿਹਰ ਹੈ, ਉਹ ਇਸ ਤੋਂ ਬਿਨਾਂ ਨਹੀਂ ਹੋ ਸਕਦੀ। ਉਹ ਇੱਕੋ ਇੱਕ ਪਰਮਾਤਮਾ ਦੀ ਆਸ਼ੀਰਵਾਦ ਦੇ ਨਾਲ ਹੀ ਹੁੰਦੀ ਹੈ। ਮੈਂ ਆਖਰੀ ਸਾਹ ਤੱਕ ਮੇਰੇ ਕੰਨੜ ਅਤੇ ਪੰਜਾਬ ਨੂੰ ਲੋਕਾਂ ਦੀ ਇਹ ਅਨੁਵਾਦ ਕਰਦਾ। ਚਲੋ ਮੈਂ ਤੁਹਾਡੇ ਨਾਲ ਕੁਛ ਹੋਰ ਗੱਲਬਾਤ ਕਰਨੀ ਹੈ ਹਾਲੇ ਇਹਨਾਂ ਦੇ ਪਰਿਵਾਰ ਨਾਲ ਸੰਬੰਧਿਤ, ਕਿ ਜਦੋਂ ਇੱਥੇ ਆਏ ਸੀ ਉਸ ਤੋਂ ਬਾਅਦ ਜਦੋਂ ਇਹ ਪੰਜਾਬੀ ਨਾਲ ਜੁੜੇ, ਕਿਉਂਕਿ ਇਹਨਾਂ ਦਾ ਪਰਿਵਾਰ ਵੀ ਕਰਨਾਟਕਾ ਨਾਲ ਸੰਬੰਧਿਤ ਹੈ, ਸੋ ਪਰਿਵਾਰ ਨੂੰ ਲੈ ਕੇ ਕਿਸ ਤਰੀਕੇ ਦੀਆਂ ਮੁਸ਼ਕਿਲਾਂ ਆਈਆਂ ਜਾਂ ਪਰਿਵਾਰ ਦਾ ਕਿਸ ਤਰੀਕੇ ਦਾ ਸਾਥ ਰਿਹਾ ਇਹਨਾਂ ਦੇ ਇਸ ਸਫ਼ਰ ਦੇ ਵਿੱਚ ਅਤੇ ਅੱਗੇ ਵੀ ਜੋ ਚੱਲ ਰਿਹਾ, ਇਸ ਬਾਰੇ ਗੱਲਬਾਤ ਕਰਾਂਗੇ। ਇੱਕ ਬ੍ਰੇਕ ਹੋਰ ਛੋਟਾ ਜਿਹਾ ਲੈਣਾ, ਸਾਡੀ ਇਹ ਖਾਸ ਮੁਲਾਕਾਤ ਦਾ ਸਫ਼ਰ ਇਸੇ ਤਰੀਕੇ ਜਾਰੀ ਰਹੇਗਾ। ਮੁਲਾਕਾਤ ਦਾ ਸਾਡਾ ਇਹ ਸਫ਼ਰ ਜਾਰੀ ਹੈ, ਕੁਛ ਮਿੰਟ ਹੋਰ ਅਸੀਂ ਗੱਲਬਾਤ ਕਰਾਂਗੇ ਪ੍ਰੋਫੈਸਰ ਰਾਓ ਧਰੇਨਵਰ ਦੇ ਨਾਲ ਕਿ ਉਹਨਾਂ ਦੇ ਇਸ ਸਫ਼ਰ ਦੇ ਵਿੱਚ ਪਰਿਵਾਰ ਦਾ ਕੀ ਯੋਗਦਾਨ ਰਿਹਾ ਜਾਂ ਅੱਗੇ ਜੋ ਸਫ਼ਰ ਚੱਲ ਰਿਹਾ ਉਸ ਦੇ ਵਿੱਚ ਪਰਿਵਾਰ ਦਾ ਕੀ ਯੋਗਦਾਨ ਹੈ। ਪੰਡਿਤ ਜੀ ਜਦੋਂ ਤੁਸੀਂ ਪੰਜਾਬੀ ਦੇ ਨਾਲ ਜੁੜੇ ਰਿਲੇਟਡ ਇੱਥੇ ਆ ਕੇ ਹੋਏ, ਫੈਮਲੀ ਤੁਹਾਡੀ ਸਾਰੀ ਕਰਨਾਟਕਾ ਤੋਂ ਹੈ, ਐਸੇ ਵਿੱਚ ਕੋਈ ਦਿੱਕਤ ਪੇਸ਼ ਨਹੀਂ ਆਈ ਜਾਂ ਪਰਿਵਾਰ ਨੇ ਕਿਸੇ ਤਰੀਕੇ ਦਾ ਵਿਰੋਧ ਨਹੀਂ ਕੀਤਾ ਕਿ ਤੁਸੀਂ ਕਿੱਧਰ ਦੂਸਰੀ ਲੈਂਗੁਏਜ ਦੇ ਨਾਲ ਜੁੜ ਗਏ ਆਪਣੀ ਭਾਸ਼ਾ ਨੂੰ ਛੱਡ ਕੇ, ਔਰ ਘਰੇ ਕਦੇ ਕੋਈ ਸਮੱਸਿਆ ਨਹੀਂ ਆਈ? ਨਹੀਂ ਨਹੀਂ ਜੀ, ਬਿਲਕੁਲ ਨਹੀਂ, ਕਿਉਂਕਿ ਜਦੋਂ ਤੁਸੀਂ ਗੁਰੂਆਂ ਦੀ ਬਾਣੀ ਜਾਂ ਜੋ ਗੁਰੂਆਂ ਦੀ ਤਿਆਗ ਬਲਦਾਨ ਉਹਨਾਂ ਨੂੰ ਮੈਂ ਕਿਹਾ ਪਹਿਲੀ ਵਾਰ ਜਾ ਕੇ, ਜਾਂ ਕੰਨੜ ਭਾਸ਼ਾ ਵਿੱਚ ਅਖਬਾਰ ਦੇ ਵਿੱਚ ਮੈਂ ਲਿਖਦਾ ਰਹਿੰਦਾ ਉਹ ਗੁਰੂਆਂ ਦੀ ਬਾਰੇ, ਤਾਂ ਉਹ ਪੜ੍ਹਦੇ ਰਹਿੰਦੇ ਨੇ, ਉਹ ਸਮਝਦੇ ਨੇ ਕਿ ਇੰਨੀ ਵੱਡੀ ਤਿਆਗ ਬਲਿਦਾਨ ਕਰਨ ਵਾਲੇ ਗੁਰੂਆਂ ਦੀ ਬਾਣੀ ਅਸੀਂ ਹੁਣ ਤੱਕ ਨਹੀਂ ਸਮਝ ਸਕੇ, ਤਾਂ ਉਹ ਚਾਹੁੰਦੇ ਨੇ ਕਿ ਹੋਰ ਕਰੋ ਤਾਂ ਕਿ ਗੁਰੂਆਂ ਦੀ ਤਿਆਗ ਬਲਿਦਾਨ ਸਭ ਨੂੰ ਪਤਾ ਚੱਲ ਜਾਵੇ, ਅਮੀਰ ਪੰਜਾਬ ਪੰਜਾਬੀ ਪੰਜਾਬੀ ਅਤੇ ਦੀ ਸੱਭਿਆਚਾਰ ਸਭ ਨੂੰ ਪਤਾ ਚੱਲ ਜਾਵੇ। ਇਸ ਲਈ ਮੈਂ ਪਰਿਵਾਰ ਸਾਰੇ ਮੇਰੇ ਨਾਲ ਦਿੰਦੇ ਨੇ, ਕੋਈ ਵੀ ਕਿਉਂਕਿ ਮੈਂ ਮੇਰਾ ਤੁਸੀਂ ਆਪਣੇ ਬੱਚਿਆਂ ਨੂੰ ਪੰਜਾਬੀ ਪੜ੍ਹਾਉਂਦੇ ਹੋ? ਜੀ ਬਿਲਕੁਲ, ਕਿਉਂਕਿ ਮੇਰਾ ਬੇਟੇ ਹੁਣ ਸਕੂਲ ਜਾ ਰਿਹਾ ਜੀ, ਪੰਜਾਬੀ ਮੀਡੀਅਮ ਸਕੂਲ, ਗੌਰਮੈਂਟ ਸਕੂਲ ਦੇ ਵਿੱਚ। ਉਹ ਵੀ ਕਿਹੜੀ ਕਿਹੜੀ ਕਲਾਸ 'ਚ ਹੈ ਬੇਟਾ? ਉਹ ਪਹਿਲੇ ਸਟੈਂਡਰਡ ਹੈ, ਉਹ ਪਹਿਲੇ ਕਲਾਸ। ਉਹ ਉਹਨਾਂ ਨੂੰ ਮੈਂ ਐਪਲੀਕੇਸ਼ਨ ਦੇ ਵਿੱਚ ਵੀ ਲਿਖ ਕੇ ਦਿੱਤਾ ਕਿ ਉਹਨਾਂ ਨੂੰ ਪੰਜਾਬੀ ਪੜ੍ਹਾਇਆ ਜਾਵੇ, ਕਿਉਂਕਿ ਮੈਂ ਚਾਹੁੰਦਾ ਕਿ ਪੰਜਾਬੀ ਉਹ ਸਿੱਖ ਸਕਣ, ਕਿਉਂਕਿ ਪੰਜਾਬੀ ਜੇਕਰ ਤੁਸੀਂ ਆਪਣਾ ਮਾਂ ਬੋਲੀ ਵਿੱਚ ਸਿਖਾਓਗੇ, ਜਾਂ ਮੈਨੂੰ ਲੋਕ ਪੁੱਛਦੇ ਨੇ ਤੁਸੀਂ ਤਾਂ ਪੰਜਾਬੀ ਸਿਖਾ ਕੇ ਬੱਚੇ ਨੂੰ ਜ਼ਿੰਦਗੀ ਖਰਾਬ ਕਰੋ। ਮੈਨੂੰ ਉਹਨਾਂ ਨੂੰ ਕਿਹਾ ਕਿ ਮੈਂ ਪੰਜਾਬੀ ਪਵਿੱਤਰ ਪੰਜਾਬੀ ਮੇਰੇ ਬੱਚੇ ਨੂੰ ਪੜ੍ਹਾ ਕੇ ਮੇਰੇ ਸਿਰਫ ਇੱਕ ਬੱਚੇ ਦੀ ਜਨਮ ਜਾਂ ਫਿਊਚਰ ਨਹੀਂ ਬਣਾਇਆ, ਮੈਂ ਮੇਰੇ ਆਉਣ ਵਾਲੇ 100 ਪੀੜ੍ਹੀ ਦੀ ਜਨਮ ਮੈਂ ਬਣਾ ਦਿੱਤਾ ਪੰਜਾਬੀ ਭਾਸ਼ਾ ਸਿਖਾ ਕੇ, ਕਿਉਂਕਿ ਇਹ ਭਾਸ਼ਾ ਗੁਰੂ ਪੀਰਾਂ ਦੀ ਭਾਸ਼ਾ। ਦੋਨੋਂ ਬੱਚੇ ਤੁਹਾਡੇ ਗਵਰਨਮੈਂਟ ਸਕੂਲ 'ਚ ਪੜ੍ਹਦੇ ਹੈ ਚੰਡੀਗੜ੍ਹ ਦੇ ਵਿੱਚ? ਨਹੀਂ, ਇਹ ਬੱਚੀ ਤਾਂ ਛੋਟੀ ਹੈ, ਉਹ ਸਕੂਲ ਨਹੀਂ ਜਾਂਦੀ, ਬਟ ਬੇਟਾ ਪੰਜਾਬੀ ਮੀਡੀਅਮ ਵਿੱਚ ਜਾਂਦਾ ਹੈ ਅਤੇ ਪਰਿਵਾਰ ਮੇਰੇ ਨਾਲ ਹੈ, ਕਿਉਂਕਿ
ਮੇਰਾ ਬੇਟੀ ਦਾ ਨਾਂ ਵੀ ਖਿਵੀ ਰੱਖਿਆ ਵਾ ਤਾਂ ਕਿ ਉਹ ਸੱਭਿਆਚਾਰ ਪੰਜਾਬੀਅਤ ਦੀ ਖੁਸ਼ਬੂ ਉਹ ਲੰਗਰ ਜੋ ਦੇਸੀ ਘਿਓ ਵਿੱਚ ਬਣਾਉਣ ਦੀ ਮਾਤਾ ਖਿਵੀ ਉਹ ਸੰਦੇਸ਼ ਕਰਨਾਟਕ ਤੱਕ ਪਹੁੰਚ ਸਕੇ ਇਸ ਲਈ ਮੈਂ ਬੇਟੀ ਦਾ ਤੁਹਾਡੀ ਫੈਮਿਲੀ ਨੇ ਇਤਰਾਜ਼ ਨਹੀਂ ਕੀਤਾ ਕਿ ਤੁਸੀਂ ਬੇਟੀ ਦਾ ਨਾਮ ਮਾਤਾ ਖਿਵੀ ਦੇ ਨਾਮ 'ਤੇ ਰੱਖਿਆ ਜਾਂ ਉਹਨਾਂ ਨੂੰ ਸਮਝ ਨਹੀਂ ਆਇਆ ਜਾਂ ਐਸੀ ਕੋਈ ਦਿੱਕਤ ਨਹੀਂ ਆਈ ਨਹੀਂ ਦਿੱਕਤ ਨਹੀਂ ਸਮਝ ਪਹਿਲੇ ਕਿਹਾ ਕਿ ਸਮਝ ਮੈਂ ਨਹੀਂ ਆਇਆ ਕੀ ਨਾ ਉਹ ਸਮਝਾਉਣ ਦੀ ਲੋੜ ਹੈ ਦੁਨੀਆਂ ਨੂੰ ਸਮਝਾਉਣ ਦੀ ਲੋੜ ਹੈ ਇਸ ਲਈ ਜਾਣ ਬੁੱਝ ਕੇ ਮੈਂ ਨਾਮ ਰੱਖਿਆ ਤਾਂ ਕਿ ਉਹ ਸਾਊਥ ਦੱਖਣ ਭਾਰਤ ਦੇ ਲੋਕ ਇਹ ਨਾਮ ਨੂੰ ਸਮਝ ਸਕੀਏ ਮਾਤਾ ਖਿਵੀ ਇੱਕੋ ਇੱਕ ਨਾਮ ਜੇਕਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਇੱਕੋ ਇੱਕ ਨਾਮ ਔਰਤ ਦੇ ਨਾਮ ਉਹ ਮਾਤਾ ਖਿਵੀ ਦਾ ਹੈ ਇਹ ਮੈਂ ਪੰਜਾਬੀਅਤ ਦੀ ਖੁਸ਼ਬੂ ਕਰਨਾਟਕ ਤੱਕ ਲੈ ਜਾਂਦੀ ਚਲੋ ਮੈਂ ਆਖਿਰ ਦੇ ਵਿੱਚ ਇੱਕ ਹੁਣ ਤੁਹਾਡਾ ਜਿਹੜਾ ਅਗਲਾ ਸਫ਼ਰ ਹੈ ਉਹ ਕੀ ਹੈ ਜਾਂ ਕੀ ਤੁਹਾਡਾ ਨਿਸ਼ਾਨਾ ਹੈ ਕਿ ਮੈਂ ਪੰਜਾਬੀ ਦੇ ਵਿੱਚ ਜਾਂ ਜਿਹੜੀ ਗੁਰਬਾਣੀ ਹੈ ਉਸ ਦੇ ਵਿੱਚ ਅੱਗੇ ਕੀ ਕੋਈ ਕਿਤਾਬ ਲਿਖਣੀ ਹੈ ਕੀ ਟਰਾਂਸਲੇਟ ਕਰਨਾ ਹੁਣ ਅਗਲਾ ਕਦਮ ਕੀ ਹੈ ਮਤਲਬ ਅੱਗੇ ਅੱਗੇ ਹੁਣ ਤੁਸੀਂ ਰਸਤਾ ਕੀ ਅਪਣਾਉਣਾ ਜੀ ਮੈਂ ਪਹਿਲੇ ਵੀ ਕਿਹਾ ਇੱਕੋ ਇੱਕ ਪਰਮਾਤਮਾ ਦੀ ਜੇਕਰ ਮਿਹਰ ਮੇਰੇ 'ਤੇ ਰਹੇ ਤਾਂ ਮੈਂ ਜ਼ਰੂਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਕੰਨੜ ਭਾਸ਼ਾ ਵਿੱਚ ਅਨੁਵਾਦ ਕਰਕੇ ਮੇਰੇ 8 ਕਰੋੜ ਕਰਨਾਟਕ ਦੇ ਲੋਕਾਂ ਨੂੰ ਦੇਵਾ ਉਹ ਮੇਰਾ ਜ਼ਿੰਦਗੀ ਸਾਰਥਕ ਹੋਏਗੀ ਤਦ ਤੱਕ ਮੈਂ ਕਰਦਾ ਰਹਾਂਗਾ ਜੀ ਚਲੋ ਤੁਸੀਂ ਇਸ ਇਹ ਇੱਕ ਅੱਛੀ ਕੋਸ਼ਿਸ਼ ਹੈ ਇਸ ਦੇ ਵਿੱਚ ਲੱਗੇ ਰਹੋ ਔਰ ਉਮੀਦ ਹੈ ਕਿ ਤੁਹਾਡੀ ਇਸ ਕੋਸ਼ਿਸ਼ ਦੇ ਨਾਲ ਹੋਰ ਬਹੁਤ ਸਾਰੇ ਲੋਕ ਇੰਸਪਾਇਰ ਹੋਣਗੇ ਹੋਰ ਬਹੁਤ ਸਾਰੇ ਲੋਕਾਂ ਨੂੰ ਪ੍ਰੇਰਣਾ ਮਿਲੇਗੀ ਜਿਹੜੇ ਲੋਕ ਪੰਜਾਬੀ ਤੋਂ ਆਪਣੇ ਆਪ ਨੂੰ ਦੂਰ ਰੱਖਦੇ ਆ ਖਾਸ ਕਰਕੇ ਪੰਜਾਬ ਦੇ ਬਸ਼ਿੰਦੇ ਹੋ ਕੇ ਅਸੀਂ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਇੰਗਲਿਸ਼ ਮੀਡੀਅਮ ਸਕੂਲਾਂ ਦੇ ਵਿੱਚ ਪੜ੍ਹਾਉਂਦੇ ਹਾਂ ਔਰ ਇਹ ਕੋਸ਼ਿਸ਼ ਕਰਦੇ ਹਾਂ ਕਿ ਸਾਡਾ ਬੱਚਾ ਇੰਗਲਿਸ਼ ਜਲਦੀ ਤੋਂ ਜਲਦੀ ਸਿੱਖ ਜਾਏ ਪਰ ਅਸੀਂ ਜਿਹੜੀ ਆਪਣੀ ਮਾਤਰ ਭਾਸ਼ਾ ਹੈ ਪੰਜਾਬੀ ਹੈ ਉਸ ਤੋਂ ਕਿਤੇ ਨਾ ਕਿਤੇ ਬੱਚਿਆਂ ਨੂੰ ਦੂਰ ਕਰਦੇ ਜਾ ਰਹੇ ਹਾਂ ਜਿਸ ਦੇ ਨਾਲ ਜੁੜਨ ਦੀ ਜ਼ਰੂਰਤ ਹੈ ਔਰ ਅਗਰ ਇਹੋ ਜਿਹੀਆਂ ਕੋਸ਼ਿਸ਼ਾਂ ਜਿਵੇਂ ਪੰਡਿਤ ਰਾਓ ਧਰੇਨਵਰ ਕਰ ਰਹੇ ਹੈ ਇਹ ਹੁੰਦੀਆਂ ਰਹੀਆਂ ਤਾਂ ਇਹ ਆਪਣੇ ਆਪ ਦੇ ਵਿੱਚ ਅਗਲੇ ਟਾਈਮ ਦੇ ਵਿੱਚ ਪ੍ਰੇਰਣਾ ਸਰੋਤ ਬਣਨਗੀਆਂ ਖਾਸ ਕਰਕੇ ਉਹਨਾਂ ਪੰਜਾਬੀਆਂ ਲਈ ਜਿਹੜੇ ਆਪਣੀ ਭਾਸ਼ਾ ਤੋਂ ਦੂਰ ਹੁੰਦੇ ਜਾ ਰਹੇ ਹੈ ਸੋ ਅੱਜ ਦੀ ਇਸ ਖਾਸ ਮੁਲਾਕਾਤ ਦੇ ਐਪੀਸੋਡ ਦੇ ਵਿੱਚ ਇੰਨਾ ਹੀ ਹੋਰ ਖਬਰਾਂ ਦੇ ਲਈ PTC ਨਿਊਜ਼ ਦੇ ਨਾਲ ਜੁੜੇ ਰਹੋ